ਨੱਕ ਬਾਈ ਬੱਠਣ ਬਈ ਤੂੰ ਪਾਗਲ ਆ ਯਾਰ ਤੈਨੂੰ ਨਜ਼ਰ ਨਹੀਂ ਆਉਂਦਾ ਇੰਨਾ ਔਖਾ ਭਰਿਆ ਮੈਂ ਬੱਠਣ ਗਿੱਲਾ ਬੱਠਣ ਦਿੱਤਾ ਸੀ ਬਈ ਗਿੱਲਾ ਸੀ ਤੈਨੂੰ ਆ ਯਾਰ ਤੈਨੂੰ ਸੁੱਕਾ ਕੀ ਭਰਾ ਤੂੰ ਅਗਲਾ ਤਾਂ ਬੱਠਣ ਜ਼ਾਇਆ ਕਰ ਦਿੱਤਾ ਖੈਰ ਇਹ ਕਹੀ ਗਿਆ ਤਵੜਾ ਜਾਣਾ ਹਾਲ ਆ ਦਾ ਲਾ ਤੇ ਬੰਦਿਆਂ ਦਾ ਬੱਠਾ ਚਾਂਦ ਨੂੰ ਸੱਟ ਦਿੰਦੇ ਨੇ ਥੱਲੇ ਅਸੀਂ ਬੱਠਾ ਚਾਹ ਕਰ ਚੱਲ ਹੁਣ ਮਾਲਕੀ ਨੂੰ ਬਣਾ ਹੋ ਭੱਜੀ ਲਿਆ ਨੂੰ ਅੱਛਾ आ भाई जान रेता ता दे रहे भाई सारे सारे भाई ने रेता ता दे ओ वे तो लो मैं नु नहीं करन दे ने अच्छा पे तू मेरे को पहुंच के छेती आन तक पहुंच मेरे को टाइम को ऐसी बात अस्सलाम वालेकुम ओ हिले अस्सलाम वालेकुम वालेकुम सलाम ਏ ਭਾਈ ਜਾਨ 30 ਤਾਲੇ ਰਹੇ ਨੇ ਮਤਲਬ ਉੱਚੀ ਬੋਲੋ ਤੇ ਤੁਹਾਨੂੰ ਦੱਸਾਂਗੇ ਕੀ ਆਖਦੇ ਪਏ ਭਾਈ ਜਾਨ 30 ਤਾਲੇ ਰਹੇ ਨੇ ਮਤਲਬ ਤੇ ਅਸੀਂ ਨਹਿਰ ਨਹੀਂ ਵੀ ਕਰਦੇ ਪਏ ਨਹਿਰ ਦੀ ਕੁਤਾਈ ਕਰਦੇ ਪਏ ਇਹ ਮਤਲਬ ਤੂੰ ਮਤ ਰੇ ਤੁਸੀਂ ਤੋਂ ਥਾਤਰ ਤੂੰ ਮੈਂ ਸਾਨੂੰ ਪੈਸਾ ਦੇ ਰਹੀ ਅੱਛਾ ਤਿੰਨ ਪੈਸੇ ਦੇ ਰਹੀ ਤੇ ਕ੍ਰਿਸ਼ਤਾ ਤੇ ਨਾਲ ਪਤਾ ਨਹੀਂ ਕੀ ਕੀ ਦਿੰਦੀ ਭਾਈ ਜਾਨ ਫਿਰ ਆ ਪਾਣੀ ਸੋਤਰਾ ਨਹੀਂ ਆਵੇ ਪਾਣੀ ਆ ਰਿਹਾ ਪਾਣੀ ਆ ਰਿਹਾ ਤਾਂ ਪਾਣੀ ਨੂੰ ਡੱਕਾ ਲਾਓ ਇਹ ਤੂੰ ਮਤ ਬੰਦ ਤਰੇ ਨਾ ਹਕੂਮਤ ਨੂੰ ਫੋਨ ਕਰ ਮੇਰਾ ਤਾਂ ਤੇਰਾ ਨੰਬਰ ਹੈ ਨੰਬਰ ਹੈ ਤਾਂ ਮੁੜ ਸਾਨੂੰ ਕਾ ਪੁੱਛਣ ਆ ਗਿਆ ਸਾਨੂੰ ਤਾਂ ਉਹ ਸਨ ਜਿਹੜੇ 200 ਰੁਪਏ ਦੇ ਕੇ ਲਾ ਦਿੰਦੇ ਅੜੀ ਅੱਛਾ 200 ਦੇ ਮਤਲਬ ਤਿੰਨਾ ਰੇਤਾ ਤਾਂ ਦਿਨ 200 ਜਿੰਨੀ ਵੀ ਅਸੀਂ ਨਹੀਂ ਕਰ ਲਈ ਤਿੰਨੀ ਵੀ ਬਾਅਦ ਅੜੀ ਬੰਦਾ ਆ ਸੀ ਬੰਦੇ ਜਿੰਨੇ ਵੀ ਖੜੇ ਨੇ 200 ਰੁਪਏ ਅੜੀ ਕੇ ਅੱਛਾ ਆ ਸਾਰੇ ਹਾਂ ਉਹ ਭਾਈ ਜਾਨ ਇਹ ਉਵੇਂ ਬੜੀ ਦੁੰਦੀ ਲੱਤਾਂ ਦੀ ਤੇ ਉਹ ਹੋਰ ਦੁੰਦੀ ਹੋ ਗਈ ਫੇਤੀ ਬਣੇ ਨਾ ਡੁੰਗੀ ਐਂ ਕਰਾਵੇ ਨੇ ਜੇ ਪਾਣੀ ਵਿੱਚ ਖੋਤਾ ਰਵੇ ਪਸ਼ੂਆਂ ਵਾਸਤੇ ਅੱਛਾ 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 ਤੇ ਮੇਰੀ ਜਾਨ ਕੀ ਤੈਨੂੰ ਦੱਸਾਂ 200 ਰੁਪਏ ਫੀ ਬੰਦੇ ਨੇ ਨੇ ਰੇਤਾ ਕੱਢਣ ਦੇ ਨੇ ਅੱਛਾ ਉਹ ਆਦੇ ਕਰਨ ਲੱਗ ਜਾਂਦੇ ਇਹ ਹੈ ਤੀ ਮਸਲਾ ਮਾਰੇ ਰੇਤਾ ਲਿਆਉਂਦੇ ਨਾਲ 200 ਰੁਪਏ ਦੇ ਅੱਛਾ ਰੇਤਾ ਵੇਚ ਦੇ ਨਹੀਂ ਨਾ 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 ਰੇਤਾ ਵਿੱਚ ਨਾਲ ਇੱਥੇ ਆਵਾਜ਼ ਹੀ ਕੋਣੀ ਅੱਛਾ ਨਹੀਂ ਤੁਸੀਂ ਭਾਈ ਲਵੇ ਰੇਤਾ ਤਿੰਨੇ ਦੀ ਦਿਵਾਲੀ ਸੇਲ ਟਰਾਲੀ ਟਰਾਲੀ ਅਸੀਂ ਦੇ ਦਿੰਦੇ ਆ ਜੀ 1.5 ਲੱਖ ਦੀ ਦੇ ਦਿੰਦੇ ਅੱਛਾ ਬੜੀ ਮਹਿੰਦੀ ਫਿਰ ਨਾ ਤੁਸੀਂ ਕਿੰਨੇ ਟਰਾਲੀਆਂ ਲੈਣੀ ਅਸੀਂ ਇਹ 1 ਲਵਾਂਗੇ ਮਤਲਬ ਇਤੀ ਲਵਾਂਗੇ ਇੱਕ ਲਵਾਂਗੇ 90,000 ਲਾ ਦੇਵਾਂਗੇ ਤੁਹਾਨੂੰ ਮੈਂ ਠੀਕ ਤੋ ਆ 90,000 ਤੇ ਫਾਈਨਲ ਕਰੋ ਠੀਕ ਫਾਈਨਲ ਕਰਾਓ ਠੀਕ ਭਾਈ ਅਸੀਂ ਘੱਟ ਤੋਂ ਘੱਟ ਲੈਣੇ 15,000 ਅੱਛਾ ਜੀ ਤੁਸੀਂ ਇਹ ਤਰ੍ਹਾਂ ਆ ਮੋਟਰਸਾਈਕਲ ਦੀ ਚਾਬੀ ਫੜ ਲਓ ਵੇ ਇਹ ਤਾਂ ਲੱਥ 20,000 ਨਾ ਮੋਟਰਸਾਈਕਲ ਹੈ ਠੀਕ ਹੋਰ ਫੜਾ ਦੇ ਚਾਬੀ ਉਹ ਮੋਟਰਸਾਈਕਲ ਹਾਂਜੀ ਉਹ ਥਰਾ ਤੁਹਾਡੀ ਇੱਕ ਟਰਾਲੀ ਹੋ ਗਈ ਦਿੱਤੇ ਜੀ ਇਸ ਤੋਂ ਤਿਵੇਂ 90,000 ਦੀ ਤੁਸੀਂ ਆਥੀ ਪਿੱਛੇ ਸਾਨੂੰ 40,000 ਪਿੱਛਾ ਦੋ ਨਾ ਤੁਸੀਂ ਅੱਧੀ ਟਰਾਲੀ ਹੋਰ ਬਾਦ ਲੈ ਜੀ ਬਸ ਕਰ ਲੈ ਜੀ ਆਵੇ ਥੋਲੋ ਜੀ ਆ ਭਾਈ ਨਹਿਰ ਦੇ ਬਾਹਰ ਤਾਂ ਸੱਤ ਦੇ ਨਹੀਂ ਭਾਈ ਸਾਨ ਇਹ ਨਹੀਂ ਉੱਥੇ ਬੜਾ ਔਖਾ ਲੱਗਦਾ ਬੰਦੇ ਬੜਾ ਔਖਾ ਰੇ ਤਾਂ ਕਰਨ ਅੱਛਾ ਹੋਰ ਸੱਪ ਜਾਂਦਾ ਬੰਦਾ ਨਹੀਂ ਤਾਂ ਹਰ ਸਾਲ ਸਹੀ ਹੋ ਚਲੋ ਜੀ ਉਹ ਭਾਈਆਂ ਨੇ ਤੋਂ ਪੁੱਛਣੇ ਆ ਤੋਈ ਠੀਕ ਤੋਂ ਭਾਈ ਜਾਨ ਬਦਲੇ ਤੀ ਤਾਰੇ ਨੇ ਆ ਤੀਰੇ ਫੇਰ ਨੇ ਕਿਹੜੇ ਬਦਲੇ ਆਓ ਨੇ बड़ी वाम है ना नहर सुक्का रेता चाहिए ਬੰਦਾ
ਉਹ ਤੈਨੂੰ ਦੱਸਣ ਲੱਗਾ ਕੀ ਹੁੰਦਾ ਤੈਨੂੰ ਮੌਤ ਪੈਂਦੀ ਹੈ ਤੂੰ ਦੱਸ ਦੇ ਕਹਿੰਦੇ ਬੱਠਣ ਨਾਲ ਪਾਣੀ ਪੀ ਰਹੇ ਨੇ ਯਾਰ ਪੀਦਾ ਪਾਣੀ ਓ ਬੇ ਵਾਮ ਬੱਠਣ ਨਾਲ ਪਾਣੀ ਪੀ ਰਹੀ ਤੂੰ ਵੀ ਪੀ ਪੀ ਪਾਣੀ यार मैं छी छी तारे रे ठीक करे बंद हो कर ले बटले रेते थी लाया पे दिखने वाला तो पागल नहीं तो पागल चलो ये दिल्ला रेता मतलब इधर रथन दे फिर तो आली आए पता नहर वेथो तिनी नीवी अरे बेच तू परी नहर अरे बेच वारे जावे दिसे दा नहीं दिसे दा दिसे क्यों नहीं ਭਰੀ ਦੇ ਪੈ ਲਾ ਦੇ ਜਾਵਾਂ ਲੱਗ ਜਾਣਗੇ ਪਿਛਾ ਆਵੇ ਦਾ ਮੀਂਹ ਦਾ ਦੀ ਪਿਛੇ ਮੀਂਹ ਕੋ ਨਹੀਂ ਭਾਈ ਜਾਣਾ ਤੀ ਤਾਲੇ ਰਹੇ ਨੇ ਮੱਛੀ ਪਕੜ ਰਹੇ ਨੇ ਬਾ ਅੱਛਾ ਜੀ ਹੋਰ ਚਿੜੀਆਂ ਪਕੜ ਰਹੇ ਪੈ ਚਿੜੀਆਂ ਨਹਿਰ ਦੇ ਵਿੱਚ ਹੁੰਦੀਆਂ ਨੇ ਤੁਸੀਂ ਮੱਛੀ ਆਈ ਵੀ ਤੋਂ ਨਹੀਂ ਮੱਛੀ ਤੋੜਾ ਨਹੀਂ ਜਾਂਦਾ ਬਤਨ ਹੋਰ ਮੱਛੀ ਬੜੀ ਨਹਿਰ ਤੇ ਅੱਛਾ ਹਾਂ ਤੂੰ ਤਿੰਨੀਆਂ ਫੜੀਆਂ ਮੇਰੇ ਕੋਲ ਤਾਂ ਬਕਰੀਆਂ ਨਹੀਂ ਆਉਂਦੀਆਂ ਬਾਈ ਪਕੜਦੇ ਨੇ ਠੰਡਾ ਪਾਈ ਨਹੀਂ ਪਾਣੀ ਗਰਮ ਕੀਤਾ ਸੀ ਪਰ ਇੱਕ ਲੱਕੜਾਂ ਨਹੀਂ ਆਉਂਦੀ ਹਾਂ ਲੱਕੜਾਂ ਬਾਲੀਆਂ ਨੇ ਪਹਿਲੇ ਗਰਮ ਕੀਤਾ ਅੱਛਾ ਹੁਣ ਤਾਂ ਦੇਖਿਆ ਉਹ ਭਾਈਆਂ ਨੇ ਪੁੱਛ ਲਾ ਪਾਣੀ ਠੰਡਾ ਗਰਮ ਹੈ ਮੈਨੂੰ ਤਾਂ ਪਤਾ ਨਾ ਤੂੰ ਭਾਈ ਨਹੀਂ ਉਹ ਭਾਈਆਂ ਨੇ ਤਾਂ ਉਹ ਭਾਈ ਤਾਂ ਅੰਬਰ ਆ ਵੇ ਤਲਾ ਕੰਮ ਨਹੀਂ ਰਿਹਾ ਵਸ ਰਿਹਾ ਉਹ ਵੇ ਤਲਾ ਭਾਈ ਪਾਣੀ ਠੰਡਾ ਦਰਮ ਹੈ ਅੱਛਾ ਹਾਂ ਉਹ ਵੇ ਉਹ ਤਾਂ ਬੜੇ ਨੇ ਭਾਈ ਉਹ ਕੰਮ ਨਹੀਂ ਰਿਹਾ ਭਾਈ ਉਹਨਾਂ ਨੂੰ ਮਾਲਣ ਸਿੱਖਿਆ ਹੁਣ ਤਾਂ ਵਾਸਤੇ ਹੁਣ ਚਾਹ ਪੀਣ ਵਾਸਤੇ ਆਏ ਆਂ ਮੈਂ ਤੇ ਫਿਰ ਫਿਰ ਕੇ ਹੀ ਆ ਚਾਹ ਪਾਤਰੀ ਕਦੇ ਇਹ ਚਾਹ ਅੱਛਾ ਜੀ ਇਹ ਜੀ ਪਾਣੀ ਨਾ ਠੰਡੇ ਹੋਦੇ ਤੇ ਤੇਰੇ ਚਾਹ ਪੀਣ ਲੱਗੇ ਵਿੱਚ ਫੜਦਾ ਨਾ ਪਾਣੀ ਫੜਦੇ ਰਹੇ ਮੱਛੀਆਂ ਅੱਛਾ ਰੇਖਾ ਸ਼ਰੀਕ ਕਰਦੇ ਰਹੇ ਅੱਛਾ ਉਹਨੇ ਹੋ ਗਿਆ ਨਾ ਠੜ ਗਿਆ ਅੱਛਾ ਮੈਂ ਗਰਮ ਹੋਣ ਵਾਸਤੇ ਦੁੱਧ ਪੱਤੀ ਲਵਾਈ ਇਹ ਹੁਣ ਅਸੀਂ ਪੀ ਰਹੇ ਜੀ ਬੜਾ ਮਜ਼ੇਦਾਰ ਚਾਹ ਇਹ ਜੀ ਛੱਪਰ ਹੋਟਲ ਪੰਚਕੋਸੀ ਦਾ ਇਹ ਪੰਚਕੋਸੀ ਦਾ ਛੱਪਰ ਹੋਟਲ ਹੈ ਜੀ ਅੱਛਾ ਜੀ ਨਹਿਰ ਰੁੱਤੇ ਮਤਲਬ ਹੈ ਬਿਲਕੁਲ ਅਤੇ ਮੱਛੀ ਕਬਾਬ ਵੀ ਬਣ ਗਿਆ ਅੱਜ ਦੀ ਮੂਵੀ ਅੱਛੀ ਲੱਗੀ ਲਾਈਕ ਔਰ ਫੋਲੋ ਜ਼ਰੂਰ ਕਰਿਆ ਜੇ ਮਿਲਦੇ ਅਗਲੀ ਮੂਵੀ ਦੇ ਵਿੱਚ ਠੀਕ ਹੈ।